ਹੁਣ ਅਸੀਂ ਸਭ ਤੋਂ ਪਹਿਲਾਂ ਦੇਖਦੇ ਹਾਂ ਕਿ ਤਿਹਾਈ ਚੀਜ਼ ਕੀ ਹੈ। ਜਦੋਂ ਕਿਸੇ ਵੀ ਮਿਊਜ਼ੀਕਲ ਫਰੇਜ਼ ਨੂੰ ਆਪਾਂ ਇੱਕੋ ਜਿਹਾ ਵਕਫਾ ਛੱਡ ਕੇ 3 ਵਾਰੀ ਵਜਾ ਦਈਏ ਤਾਂ ਉਹ ਤਿਹਾਈ ਹੋ ਗਈ। ਤੀਆ ਵੀ ਇਹਨੂੰ ਕਹਿੰਦੇ ਆ, ਜਾਣੀ ਕਿ 3 ਵਾਰੀ ਵੱਜ ਗਈ ਉਹ ਚੀਜ਼। ਅਤੇ ਇਹਦਾ ਜਿਹੜੇ ਉਹ ਹਿੱਸੇ ਆ, 3 ਹਿੱਸੇ ਆ, ਉਹ ਇੱਕੋ ਜਿਹੇ ਹੋਣੇ ਜ਼ਰੂਰੀ ਆ। ਉਹ ਕਿਸੇ ਸੁਰਾਂ ਵਾਲੇ ਸਾਜ਼ 'ਤੇ ਹੀ ਵੱਜ ਸਕਦੇ ਆ, ਉਹ ਕਿਸੇ ਰਿਦਮ ਵਾਲੇ ਸਾਜ਼ 'ਤੇ ਹੀ ਵੱਜ ਸਕਦੇ ਆ। ਜਾਣੀ ਕਿ ਜੇ ਤੁਸੀਂ ਗਾਉਣਾ ਹੋਵੇ ਜਾਂ ਕਿਸੇ ਸੁਰਾਂ ਵਾਲੇ ਸਾਜ਼ 'ਤੇ ਤਿਹਾਈ ਨੂੰ ਵਜਾਉਣਾ ਹੋਵੇ, 3 ਮਾਤਰਾ ਦੀ ਕੋਈ ਚੀਜ਼ ਬਣਾਉਣੀ ਹੋਵੇ, ਤਾਂ ਉਹਨੂੰ ਤੁਸੀਂ 1 2 3 ਗਮ ਰੇ ਗਾ ਸਾ ਰੇ ਸਾ ਨੀ ਸਾ ਵੀ ਕਹਿ ਸਕਦੇ ਆ। ਉੱਥੇ ਤੁਸੀਂ ਕਿਟ ਤੱਕ ਗਦੀ ਗਿਨ ਧਾ ਵੀ ਕਹਿ ਸਕਦੇ ਆ। ਉਹ ਵੀ ਉਨਾ ਹੀ ਹੋਣਾ, ਉਹ ਵੀ ਉਨਾ ਹੀ ਹੋਣਾ। ਪਰ ਕਿਉਂਕਿ ਜਿਹੜਾ ਤਿਹਾਈ ਦਾ ਕੰਮ ਆ, ਇਹ ਸਾਰਾ ਸਮੇਂ ਦੀ ਵੰਡ ਦਾ ਕੰਮ ਆ, ਅਤੇ ਸਮੇਂ ਦੀ ਵੰਡ ਸਾਰੀ ਲੈਅ ਦੇ ਵਿੱਚ ਆ ਜਾਂਦੀ ਆ। ਅਤੇ ਇਸ ਕਰਕੇ ਆਪਾਂ ਸਿਰਫ ਤਬਲੇ ਦੇ ਬੋਲਾਂ ਦੀ ਹੀ ਗੱਲ ਕਰਾਂਗੇ, ਅਤੇ ਬਾਕੀ ਸਾਰੇ ਸੁਰਾਂ ਦੇ ਵਿੱਚ ਵੀ ਉਹਦਾ ਉਹੀ ਗਣਿਤ, ਉਹੀ ਮੈਥ ਰਹਿਣਾ। ਸੋ ਹੁਣ ਤਿਹਾਈ ਦੇ ਕਿਉਂਕਿ 3 ਹਿੱਸੇ ਹੁੰਦੇ ਆ ਅਤੇ ਤਿੰਨੇ ਇੱਕੋ ਜਿਹੇ ਹੁੰਦੇ ਆ, ਇਸ ਕਰਕੇ ਉਹਨਾਂ ਹਿੱਸਿਆਂ ਨੂੰ ਪੱਲੇ ਕਿਹਾ ਜਾਂਦਾ। ਅਤੇ ਪੱਲੇ ਇਸ ਕਰਕੇ ਕਿਉਂਕਿ ਜਦੋਂ ਤੱਕੜੀ ਦੇ 2 ਪੱਲੇ ਹੁੰਦੇ ਆ, ਇਸੇ ਤਰੀਕੇ ਨਾਲ ਤਿਹਾਈ ਦੇ 3 ਪੱਲੇ ਹੁੰਦੇ ਆ। ਅਤੇ ਜਦੋਂ ਆਪਾਂ ਜਿੱਦਾਂ 3 ਖਾਨਿਆਂ ਦਾ ਕੋਈ ਮਕਾਨ ਬਣਾਉਣਾ ਹੋਵੇ ਤਾਂ ਉਹਦੇ ਵਿਚਾਲੇ 2 ਗਾਡਰ ਪਾਉਣੇ ਪੈਂਦੇ ਆ। ਇਸੇ ਤਰੀਕੇ ਨਾਲ ਆਪਾਂ 3 ਪੱਲੇ ਬਣਾਉਣੇ ਆ ਤਾਂ ਉਹਦੇ ਵਿਚਾਲੇ ਸਾਡੇ 2 ਜਗ੍ਹਾਵਾਂ ਵੱਜ ਜਾਂਦੀਆਂ। ਅਤੇ ਕਈ ਵਾਰੀ ਜੇ ਅਸੀਂ ਗੈਪ ਪਾਉਣਾ ਹੋਵੇ ਤਾਂ ਉੱਥੇ 2 ਜਗ੍ਹਾਵਾਂ 'ਤੇ ਗੈਪ ਵੀ ਪਾ ਸਕਦੇ ਹਾਂ। ਇਹਦਾ ਮਤਲਬ ਕਿਸੇ ਵੀ ਤਿਹਾਈ ਦੇ 3 ਪੱਲੇ ਹੁੰਦੇ ਆ ਅਤੇ ਉਹਨਾਂ ਦੇ ਵਿੱਚ 2 ਵਿਚਾਲੇ ਜਗ੍ਹਾਵਾਂ ਹੁੰਦੀਆਂ ਜਿੱਥੇ ਆਪਾਂ ਗੈਪ ਪਾ ਵੀ ਸਕਦੇ ਹਾਂ ਅਤੇ ਗੈਪ ਨਹੀਂ ਵੀ ਪਾ ਸਕਦੇ। ਉਸ ਗੈਪ ਨੂੰ ਪੰਜਾਬੀ ਦੇ ਵਿੱਚ ਜਾਂ ਹਿੰਦੀ ਦੇ ਵਿੱਚ ਦਮ ਕਹਿੰਦੇ ਆ, ਕਿ ਦਮ ਲੈ ਕੇ ਤਿਹਾਈ ਵੱਜਦੀ ਆ ਕਿ ਬਿਨਾਂ ਦਮ ਤੋਂ ਵੱਜਦੀ ਆ। ਇਸ ਕਰਕੇ ਮੇਨ ਤਿਹਾਈਆਂ 2 ਹੀ ਤਰ੍ਹਾਂ ਦੀਆਂ ਹੁੰਦੀਆਂ, ਦਮਦਾਰ ਤਿਹਾਈ ਅਤੇ ਬੇਦਮ ਤਿਹਾਈ। ਦਮਦਾਰ ਤਿਹਾਈ ਉਹ ਹੁੰਦੀ ਆ ਜਿਹਦੇ ਵਿੱਚ ਦਮ ਹੋਵੇ, ਬੇਦਮ ਉਹ ਹੁੰਦੀ ਆ ਜਿਹਦੇ ਵਿੱਚ ਨਾ ਹੋਵੇ। ਸੋ ਹੁਣ ਅਗਲੀ ਗੱਲ ਆ ਕਿ ਤਿਹਾਈ ਤਾਂ ਹੋ ਗਈ ਹੈ, ਪਰ ਤਿਹਾਈ ਆਊ ਕਿੱਥੇ? ਜਦੋਂ ਆਪਾਂ ਇਕੱਲਾ ਰਿਦਮ ਵਜਾਉਂਦੇ ਹਾਂ, ਜਦੋਂ ਆਪਾਂ ਇਕੱਲੇ ਤਬਲੇ ਦੀ ਗੱਲ ਕਰਦੇ ਹਾਂ, ਤਾਂ ਆਮ ਤੌਰ 'ਤੇ ਤਿਹਾਈ ਸਦਾ ਹੀ ਸਮ 'ਤੇ ਮੁੱਕਦੀ ਆ। ਉਹ ਕਿਤਿਓਂ ਵੀ ਸ਼ੁਰੂ ਹੋ ਸਕਦੀ ਆ ਅਤੇ ਉਹਨੂੰ ਸਮ 'ਤੇ ਆ ਕੇ ਮੁੱਕਣਾ। ਪਰ ਜਦੋਂ ਆਪਾਂ ਨਾਲ ਆਪਣੀ ਜੁਗਲਬੰਦੀ ਹੋ ਰਹੀ ਆ ਜਾਂ ਆਪਣੇ ਕਈ ਸਾਜ਼ ਇਕੱਠੇ ਵੱਜ ਰਹੇ ਜਾਂ ਕੋਈ ਗਾ ਵੀ ਰਿਹਾ, ਤਾਂ ਉਹ ਤਿਹਾਈ ਕਈ ਵਾਰੀ ਉੱਥੇ ਵੀ ਆ ਕੇ ਖਤਮ ਹੋ ਜਾਂਦੀ ਆ ਜਿੱਥੋਂ ਕੰਪੋਜੀਸ਼ਨ ਦਾ ਉਠਾਨ ਹੋਵੇ। ਸੋ ਤਿਹਾਈ ਉੱਥੇ ਵੀ ਮੁੱਕ ਸਕਦੀ ਆ, ਫਿਰ ਉੱਥੋਂ ਜਾ ਕੇ ਉਹ ਚੀਜ਼ ਸਮ 'ਤੇ ਮੁੱਕਦੀ ਆ। ਪਰ ਇਕੱਲੇ ਰਿਦਮ ਦੀ ਤਿਹਾਈ ਆਮ ਤੌਰ 'ਤੇ ਸਦਾ ਸਮ 'ਤੇ ਹੀ ਮੁੱਕਦੀ ਆ। ਅਤੇ ਇਸ ਸੀਰੀ ਦੇ ਵਿੱਚ ਜਿਹੜੀ ਆਪਾਂ ਗੱਲ ਕਰਨੀ ਉਹ ਸਾਰੀ ਇਹੀ ਕਰਨੀ ਆ ਕਿ ਤਿਹਾਈ ਨੂੰ ਸਮ 'ਤੇ ਕਿਵੇਂ ਮੁਕਾਉਣਾ। ਸਭ ਤੋਂ ਪਹਿਲਾਂ ਜਿਹੜੀ ਸਧਾਰਨ ਤਿਹਾਈ ਬਣਨੀ ਆ ਉਹਨੂੰ ਅਸੀਂ ਇਹ ਦੇਖਾਂਗੇ ਕਿ ਸਮ ਤੋਂ ਸਮ ਤਿਹਾਈ ਕਿੱਦਾਂ ਬਣਨੀ ਆ। ਸਮ ਤੋਂ ਸਮ ਤਿਹਾਈ ਦੀ ਜਿਹੜੀ ਲੰਬਾਈ ਆ ਉਹ ਹੁਣ ਸਾਨੂੰ ਪਤਾ ਕਿ ਹਰ ਇੱਕ ਤਾਲ ਦੀ ਆਪਣੀ ਆਪਣੀ ਲੰਬਾਈ ਆ। ਦਾਦਰੇ ਦੀਆਂ 6 ਮਾਤਰਾ, ਰੂਪਕ ਦੀਆਂ 7 ਅਤੇ ਕਹਿਰਵੇ ਦੀਆਂ 8, ਚੱਪ ਤਾਲ 10, ਇਸ ਤਰੀਕੇ ਨਾਲ 3 ਤਾਲ 16 ਜਾਂ 1 ਤਾਲ 12 ਵਗੈਰਾ। ਕਿੰਨੀਆਂ ਵੀ ਮਾਤਰਾ 'ਚ ਤੁਸੀਂ ਕੋਈ ਤਾਲ ਵਜਾ ਰਹੇ ਆ, ਜਿਹੜਾ ਉਹਦਾ ਮੁੜ ਕੇ ਸਮ ਆਉਣਾ ਉਹਨੇ 1 ਮਾਤਰਾ ਇਸ ਸਰਕਲ ਤੋਂ ਬਾਅਦ ਆਉਣਾ। ਇਹਦਾ ਮਤਲਬ ਜਿਹੜਾ 3 ਤਾਲ ਦਾ ਸਮ ਆ ਉਹ 17ਵੀਂ ਮਾਤਰਾ 'ਤੇ ਆਉਂਦਾ। 16 ਮਾਤਰਾ ਵੱਜ ਕੇ ਫਿਰ ਪਹਿਲੀ ਸ਼ੁਰੂ ਹੋ ਜਾਂਦੀ ਆ। ਜਿਹੜਾ ਕਹਿਰਵੇ ਦਾ ਸਮ ਆ ਉਹ 9ਵੀਂ ਮਾਤਰਾ 'ਤੇ ਆਉਂਦਾ। 8 ਮਾਤਰਾ ਵੱਜ ਕੇ ਫਿਰ 9ਵੀਂ ਸ਼ੁਰੂ ਹੋ ਜਾਂਦੀ ਆ। ਦਾਦਰੇ ਦਾ 7ਵੀਂ 'ਤੇ ਆਉਂਦਾ ਅਤੇ ਰੂਪਕ ਦਾ 8ਵੀਂ 'ਤੇ ਆਉਂਦਾ। ਅਤੇ ਇਸ ਕਰਕੇ ਆਪਾਂ ਕੀ ਕਰਨਾ ਕਿ ਜਦੋਂ ਕਿਸੇ ਵੀ ਤਾਲ ਦੀ ਸਮ ਤੋਂ ਸਮ ਤਿਹਾਈ ਲੱਭਣੀ ਆ, ਅਸੀਂ ਲੈ ਲੈਣਾ ਤਾਲ ਦੀ ਲੰਬਾਈ, ਉਹਦੇ ਵਿੱਚ ਜਮ੍ਹਾਂ 1 ਕਰਕੇ ਉਹਨੂੰ 3 'ਤੇ ਵੰਡ ਦੇਣਾ। ਉਹਦਾ ਜਿੱਡਾ ਵੀ ਉੱਤਰ ਆਵੇ ਉੱਡੀ ਸਾਡੀ ਤਿਹਾਈ ਬਣਨੀ ਆ। ਹੁਣ ਐਗਜ਼ੈਂਪਲ ਲੈਂਦੇ ਆ। ਮੰਨ ਲਓ ਆਪਾਂ ਕਹਿਰਵੇ ਦੀ ਐਗਜ਼ੈਂਪਲ ਲਈਏ। ਕਹਿਰਵੇ ਦੀਆਂ 8 ਮਾਤਰਾ, ਇਹਨੂੰ ਜੇ ਹੱਥ 'ਤੇ ਗਿਣਨਾ ਹੋਵੇ ਇੱਥੋਂ ਸ਼ੁਰੂ ਕਰ ਲਓ ਜਾਂ ਇੱਥੋਂ, ਪਰ ਆ ਕੈਮਰਾ ਕਰਕੇ ਮੈਂ ਇੱਥੋਂ ਕਰ ਰਿਹਾ। 1 2 3 4 5 6 7 8 1, ਆਹ 9ਵਾਂ ਸਮ ਇੱਥੇ ਆਉਣਾ। ਅਤੇ ਹੁਣ ਇਹਦਾ ਫਾਰਮੂਲਾ ਕੀ ਹੋ ਗਿਆ? 8 ਜਮ੍ਹਾਂ 1, ਕਿਉਂਕਿ ਤਾਲ ਜਮ੍ਹਾਂ 1/3 ਕਰਨਾ ਸੀ ਅਸੀਂ। 8 ਜਮ੍ਹਾਂ 1/3 ਅਤੇ ਉੱਤਰ ਸਾਡੇ ਕੋਲ ਆਇਆ 3। ਇਹਦਾ ਮਤਲਬ ਇਹਦਾ 3 ਮਾਤਰਾ ਦਾ ਪੱਲਾ ਚਾਹੀਦਾ। ਅਤੇ ਹੁਣ ਅਸੀਂ ਜੇ ਕਰੀਏ 1 2 3 1 2 3 1 2 3, ਇਹ ਸਾਡੀ ਤਿਹਾਈ ਇਸ ਤਰੀਕੇ ਨਾਲ ਆ ਜਾਣੀ ਆ। ਹੁਣ ਇਹਦੇ 3 ਦੇ ਵਿੱਚ ਅਸੀਂ ਉਹੀ ਬੋਲ ਬਣਾ ਲਈਏ ਜਿਹੜਾ ਆਪਾਂ ਪਹਿਲਾਂ ਗੱਲ ਕਰਦੇ ਸੀ, ਕਿਟ ਤੱਕ ਗਦੀ ਗਿਨ ਧਾ, ਕਿਟ ਤੱਕ ਗਦੀ ਗਿਨ ਧਾ, ਕਿਟ ਤੱਕ ਗਦੀ ਗਿਨ ਧਾ, ਅਤੇ ਸਾਡੀ ਤਿਹਾਈ ਸਮ ਤੋਂ ਸਮ ਕਹਿਰਵੇ ਦੇ ਵਿੱਚ ਆ ਗਈ। ਪਰ ਕਈ ਵਾਰੀ ਸਾਨੂੰ ਕੋਈ ਪ੍ਰੋਬਲਮਾਂ ਪੈਂਦੀਆਂ, ਉਹ ਅਸੀਂ ਹੁਣ ਅਗਲੇ ਪਾਰਟ ਦੇ ਵਿੱਚ ਦੇਖਾਂਗੇ ਕਿ ਜੇ ਕੋਈ ਤਾਲ ਦੇ ਵਿੱਚ ਜਦੋਂ ਅਸੀਂ 1 ਜਮ੍ਹਾਂ ਕਰਦੇ ਹਾਂ ਉਹ 3 ਨਾਲ ਨਾ ਵੰਡ ਹੋਵੇ, ਫਿਰ ਆਪਾਂ ਕੀ ਕਰਨਾ।